एमएलए सरदार गुरप्रताप सिंह जी बडाला रहे ने। मैं कहना केड़े वोट मंगूगा किड्डे ते केड़े हुणे लोक मंगणगे वोट अकाली दल दे सरदार गुरप्रताप सिंह जी बादल कानून बड़े अच्छे ने जिन्हां ने ये कानून बनाने योगदान पाया। महाराज जी के अंग अंग गलिया से रोल दिते वाहगुरु जी का खालसा वाहगुरु जी की फतेह। तुम देख रहे हो दीपदमन टीवी चैनल। अज असी किसानों के नाल खड़े हाँ जिन्हों किसानों ने किसानी वास्ते और लोगों के आम मुद्दों वास्ते बड़े व्डे संघर्ष किए ने और अपने संघर्ष जो शरीर से हंडाए भी नेरिया धुप्पा छावं सब इस शरीर से हंडाइया ने उन्होंने किसानों के ना खड़े हाँ। किसान अजे सियासत के कुद चुके ने क्योंकि उस शस्त्र ही दुश्मन मारिया जा सकता जोड़ा शस्त्र वो वरत रहा हो। मैनू जितों तक लगता भी जरूरत भी सी इस सियासत आने की तो किसान सियासत में आ चुके ने। आप इतों के मौजूदा किसान के नाल आप गलबात करने का यतन करते हैं सरदार कश्मीर सिंह जी उन्होंने आप गलबात करने का यतन करते हैं। धन्यवाद है जी साढ़े दीपदमन टीवी पर ताड़ा स्वागत है। सब तो पहला जी वाहेगुरू जी का खालसा वाहेगुरू जी की फतेह। सब तो पहला मैं देशों विदेशों में बैठिया देख रही संगतान चैनल के जरिए उन्होंने इस गल की मुबारकबाद दिना कि थोड़ी एक का सबूत आप दिल्ली जो संघर्ष जित के आए हैं तो उतों आने तो बाद जो साढ़े पंजाब के लोगों की मंग सी हुण जथेबंदियां कट्ठियां हो के इलेक्शनां दे विच उतरन उहदे लई जथेबंदियां ने कट्ठियां हो के संयुक्त समाज मोर्चा जो बनाया उहदे विचों मनदीप सिंह समरा जो साढ़े नकोदर हल्के तो कैंडीडेट उतारे गए ने ते असी कल दे परसों ऐलान होया टिकट दा कल दे ही असी वख वख नगरां शहरां दे विच फील्ड दे विच पूरा असी लोकां दे नाल संपर्क करके देखिया ते असी खास करके नकोदर शहर दे विच देखिया जिथों साडे दो वारी अकाली दल दे एमएलए सरदार गुरप्रताप सिंह जी बडाला रहे ने ते पहलां उस तों इत्थे कांग्रेस दा गढ़ मन्निया जांदा रहा हलका पर इन्नी महसूसी हो रही है भी जिहड़ा एमएलए दो बार लगातार एमएलए इस हल्के दे विचों एमएलए रहा नुमाइंदगी करता होवे गां फिर तीजी वेर अपनी जितने की आस लैके इन्हां लोकां तक आवे। मैं कहना किहड़े मूंह नाल अज वोट मंगूगा किड्डे किड्डे वड्डे नकोदर शहर के टोए आ टुटियां सड़कां दी पिंड लत्तरां च खड़े इत्थे सभी अपने सभी छोटे वीर सभी के घर आए हैं इन्हां दे नाल तालमेल करन नूं सारा चलो बड़ी इत्थे साडे इलाके दे विच इन्हां दा आपस जी जथेबंदियों के प्यार साडा आगू है जथेबंदी का तो असी देख के हैरान हाँ जीरो विकास आते कि मूँह ने लोग मंगणगे वोट जे नकोदर तो महतपुर जाना हो किसानी के आधार पर एक इलेक्शन लड़ ले संयुक्त समाज मोर्चा बनाया जोड़ा समुचे समाज में लैके नाल चलना जे जट ने गन्ने ट्राली लैके जानी हो ना नकोदर नकोदर मैं गन्ना महल नूं ते मेरे ख्याल नकोदर शहर पार नूं करन सानूं 2 घंटे लगणगे लगदे ते जे कितें गन्ना महल साडी फगवाड़ा जे कितें फगवाड़े नूं जाणा होवे ते 4 घंटे दा सफर उत्थे आ। आ बुरे हाल ने आ निल विकास ने इस करके मैं तुहाडे चैनल दी इक्को ही गल कहणी चाहुंदा नकोदर हल्के दे वोटरां और सपोर्टरां नूं जिथे तुसीं इन्हां लोकां दे बनाए हुए काले कानूनां नूं कट्ठे हो के इक मुठ हो के तुसीं मोदी सरकार नूं नत्त पाई आ उत्थे अकाली दल दे सरप्रस्त सरदार प्रकाश सिंह जी बादल सुखबीर सिंह जी अकाली दल दे प्रधान ते बीबी हरसिमरत कौर जी जिहड़े कह रहे सी ये कानून बड़े अच्छे ने जिन्हां ने ये कानून बनाउण विच योगदान पाया ते इन्हां दी बदौलत साडियां 700 तों उत्ते किसानां दीआं शहीदियां हो गईआं हद तों वध पंजाब च इन्हां लोकां ने नशा बकाया ते धन गुरु ग्रंथ साहिब महाराज जी दे अंग अंग गलियां च रोल दित्ते। पर मैं कहना चाहुंदा वोटरों दे सपोर्टरो असी ओह कौम आ जिहड़ी असी अपने गुरु ने अपने आप नूं कुर्बान कर सकदे आ पर जे अज भी असी इन्हां लोकां नूं वोट पाउने आ
ਤੇ ਸਾਡੇ ਮੱਥੇ ਤੇ ਬਹੁਤ ਵੱਡਾ ਕਾਲਕ ਦਾ ਟਿੱਕਾ ਆਊਗਾ। ਸਾਨੂੰ ਆਉਣ ਵਾਲੀਆਂ ਨਸਲਾਂ ਕਦੀ ਮਾਫ ਨਹੀਂ ਕਰਨਗੀਆਂ, ਜਿਹਨਾਂ ਲੋਕਾਂ ਨੇ ਸਾਡਾ ਗੁਰੂ ਸਾਹਿਬ ਗਲੀਆਂ 'ਚ ਰੋਲਿਆ, ਜਿਹਨਾਂ ਲੋਕਾਂ ਨੇ ਕਾਲੇ ਕਾਨੂੰਨਾਂ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਉਹਨਾਂ ਮਾਵਾਂ ਭੈਣਾਂ ਨੂੰ ਵਿਧਵਾ ਕਰ ਦਿੱਤਾ, ਉਹ ਭੈਣਾਂ ਵਾਂਝੀਆਂ ਹੋ ਗਈਆਂ, ਆਪਣੇ ਅੱਜ ਉਹਨਾਂ ਸਿਰਾਂ ਦੇ ਸੁਭਾਗ ਨਹੀਂ ਰਹੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਤਕੜੇ ਹੋ ਕੇ ਮਨਦੀਪ ਸਿੰਘ ਸਮਰਾ, ਜੋ ਸਾਡੇ ਇੱਥੋਂ ਸੰਯੁਕਤ ਮੋਰਚੇ ਦੇ ਸਮੁਕਤ ਸਮਾਜ ਮੋਰਚੇ ਦੇ ਸਾਡੇ ਨੇ ਇੱਥੋਂ ਨਕੋਦਰ ਤੋਂ ਕੈਂਡੀਡੇਟ ਨੇ, ਉਹਨਾਂ ਨੂੰ ਤਕੜੇ ਹੋ ਕੇ ਆਪਾਂ ਜਿਤਾਈਏ, ਜਿੱਦਾਂ ਦਿੱਲੀ ਸਿੰਘਰ ਜਿੱਤਿਆ ਉੱਦਾਂ ਹੀ ਆਪਣਾ ਯੋਗਦਾਨ ਪਾਈਏ। ਜਿਹੜੇ ਕਿਸਾਨੀ ਇਸ ਵਿਰੋਧ ਕਰ ਰਹੇ ਨੇ, ਕੁਛ ਕਿਸਾਨ ਹੀ ਸਾਡਾ ਵਿਰੋਧ ਵੀ ਕਰ ਰਹੇ ਨੇ, ਰਾਜੇਵਾਲ ਦਾ ਵਿਰੋਧ ਕਰ ਰਹੇ ਨੇ ਵੀ ਇਹਨੇ ਸੀਟਾਂ ਸਹੀ ਤਰੀਕੇ ਨਾਲ ਨਹੀਂ ਵੰਡੀਆਂ, ਉਹਨਾਂ ਨੂੰ ਕੀ ਕਹਿਣਾ ਚਾਹੀਦਾ? ਦੇਖੋ, ਸੀਟਾਂ ਦੀ ਵੰਡ ਤਾਂ ਬੜਾ ਨਾਪ ਤੋਲ ਕੇ ਹੁੰਦੀ ਆ। ਪਹਿਲੇ ਦਿਨ ਤੋਂ ਮਨਦੀਪ ਸਿੰਘ ਸਮਰਾ ਜਲੰਧਰ ਜ਼ਿਲ੍ਹੇ ਦੇ ਭਾਰਤੀ ਕਿਸਾਨ ਯੂਨੀਅਨ ਬਲਬੀਰ ਸਿੰਘ ਰਾਜੇਵਾਲ ਜਥੇ ਦੀ ਜਥੇਬੰਦੀ ਦੀ ਅਗਵਾਈ ਕਰਦੇ ਸੀ। ਇਸ ਜਥੇਬੰਦੀ ਨੇ ਪੂਰੇ ਜਲੰਧਰ ਦੇ ਵਿੱਚ ਮੋਹਰੇ ਹੋ ਕੇ ਰੋਲ ਅਦਾ ਕਰਕੇ ਲੜਾਈ ਲੜੀ ਆ। ਜੇ ਅੱਜ ਇਹਨਾਂ ਨੂੰ ਟਿਕਟ ਦੇ ਕੇ ਸੰਯੁਕਤ ਮੋਰਚੇ ਨੇ, ਸਮਾਜ ਮੋਰਚੇ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਟਿਕਟ ਦੇ ਨਾਲ ਵੀ ਤੁਸੀਂ ਅੱਗੇ ਵੀ ਸਾਨੂੰ ਤੁਹਾਡੇ ਕੋਲ ਬਹੁਤ ਵੱਡੀ ਆਸ ਆ, ਬੇਦਾਗ ਨੌਜਵਾਨ ਨੇ। ਇਸ ਕਰਕੇ ਅੱਜ ਇਹਨਾਂ ਦਾ ਹੱਕ ਬਣਦਾ ਸੀਗਾ। ਮੈਂ ਤਾਂ ਉਹਨਾਂ ਜਥੇਬੰਦੀਆਂ ਦਾ ਧੰਨਵਾਦ ਕਰਦਾ। ਜੇ ਆਪਣੀ ਸਰਕਾਰ ਬਣਦੀ ਆਉਣ ਵਾਲੇ ਸਮੇਂ ਦੇ ਵਿੱਚ, ਅਤੇ ਜਿਵੇਂ ਦੂਜੀਆਂ ਸਰਕਾਰਾਂ ਬਿਜਲੀ ਫਰੀ ਲੋਕਾਂ ਨੂੰ ਆਟੇ ਦਾਲ ਦੀਆਂ ਸਕੀਮਾਂ ਲੈ ਕੇ ਆ ਰਹੀਆਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੇ ਤੁਹਾਡੀ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਬਣਦੀ ਆ? ਦੇਖੋ ਬਾਬਾ, ਜਿਹੜੀ ਆਟਾ ਦਾਲ ਦੀ ਗੱਲ ਆ, ਉਹ ਤਾਂ ਅਸੀਂ ਆਟਾ ਦਾਲ ਦੀ ਲੜਾਈ ਤਾਂ ਦਿੱਲੀ 'ਚ ਲੜਦੇ ਰਹੇ ਹਾਂ ਵੀ ਜੇ ਉੱਚ ਘਰਾਣੇ ਆ ਜਾਂਦੇ ਨੇ ਅਤੇ ਸਾਨੂੰ ਜਿਹੜਾ ਅੱਜ 30-35 ਰੁਪਏ ਕਿਲੋ ਆਟਾ ਮਿਲਦਾ ਆ ਜਾਂ 35 ਰੁਪਏ ਕਿਲੋ ਚੱਕੀ ਤੋਂ ਮਿਲਦਾ ਆ, ਉਹ ਆਟਾ ਸਾਨੂੰ 100-150 ਨੂੰ ਕਿਲੋ ਮਿਲੂਗਾ। ਇਹ ਤਾਂ ਲੜਾਈ ਅਸੀਂ ਮਜ਼ਦੂਰ ਦੀ ਤਾਂ ਨਾਲ ਲੜਦੇ ਹਾਂ, ਲੜਾਈ ਅਸੀਂ ਦੁਕਾਨਦਾਰ ਦੀ ਵੀ ਲੜ ਰਹੇ ਹਾਂ, ਕਿਉਂਕਿ ਜੇ ਕਿਸਾਨ ਨਾ ਰਿਹਾ ਤਾਂ ਮਜ਼ਦੂਰ ਨਹੀਂ ਰਹਿਣਾ, ਮਜ਼ਦੂਰ ਨਾ ਰਿਹਾ ਤਾਂ ਦੁਕਾਨਦਾਰ ਨਹੀਂ ਰਹਿਣਾ। ਇਸ ਕਰਕੇ ਵੱਡੇ ਅਡਾਨੀ ਦੇ ਅਬਾਨੀ ਵਰਗੇ ਘਰਾਣੇ ਰਹਿ ਜਾਣਗੇ। ਅੱਜ ਆਪਾਂ ਤਕੜੇ ਹੋ ਕੇ ਕਿ ਇਹ ਲੋਕ ਇਹ ਸਰਕਾਰਾਂ ਇਹ ਗਲਤ ਕਾਨੂੰਨ ਬਣਾਈ ਜਾਣਗੇ, ਅਸੀਂ ਲੋਕਾਂ ਦੇ ਮਾਵਾਂ ਦੇ ਪੁੱਤ ਲਿਜਾ ਲਿਆ ਸ਼ਹੀਦੀਆਂ ਪਵਾਈ ਜਾਵਾਂਗੇ? ਨਹੀਂ, ਅੱਜ ਅਸੀਂ ਆਪਾਂ ਨੂੰ ਆਪਣਾ ਇਸ ਰਾਜ ਭਾਗ ਦੇ ਵਿੱਚ ਤਕੜੇ ਹੋ ਕੇ ਯੋਗਦਾਨ ਪਾ ਕੇ ਆਪਣੀ ਸਰਕਾਰ ਦੇ ਵਿੱਚ ਭਾਗੀਦਾਰ ਬਣਨਾ ਚਾਹੀਦਾ। ਕਿੰਨੀ ਕਾਸ ਹੈਗੀ ਆ ਨਕੋਦਰ ਏਰੀਏ ਦੇ ਵਿੱਚ, ਨਕੋਦਰ ਹਲਕੇ ਦੇ ਵਿੱਚ ਤੁਹਾਨੂੰ ਵੋਟਾਂ ਦੀ ਕਿੰਨੀ ਕਾਸ ਰੱਖ ਕੇ ਤੁਸੀਂ ਚੱਲੇ ਹੋਏ ਆ? ਆਸ ਤਾਂ ਦੇਖੋ ਜਿੱਦਾਂ ਲੋਕਾਂ ਦਾ ਹੰਗਾਰਾ ਆ, ਸਾਨੂੰ ਪੂਰਾ ਆਪਣੇ ਨਕੋਦਰ ਹਲਕੇ ਦੇ ਵੋਟਰਾਂ ਔਰ ਸਪੋਟਰਾਂ ਦੇ ਮਾਣ ਆ। ਬਹੁਤ ਵੱਡੀ ਲੀਡ ਦੇ ਨਾਲ ਮਨਦੀਪ ਸਿੰਘ ਸਮਰਾ ਉਸ ਗੁਰੂ ਦੀ ਕਿਰਪਾ ਨਾਲ ਇੱਥੋਂ ਜਿੱਤ ਪ੍ਰਾਪਤ ਕਰਕੇ ਨਿਕਲਣਗੇ। ਹੋਰ ਕੀ ਕਹਿਣਾ ਚਾਹੁੰਦੇ ਹੋ ਆਪਣੇ ਵੋਟਰਾਂ ਸਪੋਟਰਾਂ ਨੂੰ ਤੁਸੀਂ? ਹੋਰ ਇਹ ਕਹਿਣਾ ਚਾਹੁੰਦੇ ਆ ਨੌਜਵਾਨ ਨੇ ਸਾਡੇ ਸਾਰੇ ਜਿੰਨੇ ਵੋਟਰ ਅਤੇ ਸਪੋਟਰ ਨੇ ਵੀ ਤਕੜੇ ਹੋ ਕੇ ਆਪਾਂ ਗਿਲੇ ਸ਼ਿਕਵੇ ਨਾ ਕਿਸੇ ਨਾਲ ਰੱਖੀਏ, ਕਿਉਂਕਿ ਇਹਨਾਂ ਰਵਾਇਤੀ ਪਾਰਟੀਆਂ ਨਾਲ ਆਪਾਂ ਬਹੁਤ ਚਿਰ ਦੇਖ ਲਿਆ, ਇੱਕ ਮੌਕਾ ਸਿਰਫ ਆਪਣਿਆਂ ਨੂੰ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕੋਈ ਪਾਰਟੀ ਬਦਲ ਕੇ ਉੱਧਰ ਜਾ ਰਿਹਾ ਉੱਧਰ ਜਾ ਰਿਹਾ। ਦਿੱਲੀ ਦੇ ਵਿੱਚ ਅਸੀਂ ਕੇਜਰੀਵਾਲ ਨੂੰ ਪਿਛਲੀ ਵਾਰੀ ਪਾ ਕੇ ਦੇਖ ਲਈਆਂ, ਜਾ ਕੇ ਸਾਡਾ ਮੁੜ ਕੇ ਉਹਨੇ ਦਿੱਲੀ ਦੇ ਵਿੱਚ ਮਜ਼ਾਕ ਉਡਾਇਆ। ਅੱਜ ਵੀ ਸਾਡਾ ਦਿੱਲੀ ਸਾਨੂੰ ਜਦੋਂ ਉੱਥੇ ਸ਼ਿੰਗਾਰ ਚੱਲਦਾ ਸਾਨੂੰ ਇੱਕ ਨਵੇਂ ਪੈਸੇ ਦਾ ਆਉਣ, ਕੋਈ ਸਾਡੀ ਉੱਥੇ ਸਹੂਲਤ ਸੇਵਾ ਨਹੀਂ ਕੀਤੀ ਕਿਸੇ ਤਰ੍ਹਾਂ ਦੀ ਕੋਈ, ਸਾਡਾ ਪੂਰਾ ਉੱਥੇ ਵਿਰੋਧ ਕੀਤਾ ਉਹਨਾਂ ਲੋਕਾਂ ਨੇ ਦਿੱਲੀ ਦੇ ਵਿੱਚ ਵੀ, ਸਾਡੇ ਜਿਹੜੇ ਉਸੇ ਨੌਜਵਾਨ ਦਿੱਲੀ ਦੇ ਵਿੱਚ ਇਹਨਾਂ ਦੇ ਪਰਚੇ ਹੋਏ, ਸਾਡੀ ਕੋਈ ਸਹਾਇਤਾ ਨਹੀਂ ਕੀਤੀ। ਅਕਾਲੀ ਦਲ ਨੂੰ ਵੀ ਦੇਖ ਲਿਆ ਅਸੀਂ, ਕਾਂਗਰਸ ਵੀ ਦੇਖ ਲਈ ਆ। ਅੱਜ ਸਿਰਫ ਆਪਾਂ ਨੂੰ ਸੰਯੁਕਤ ਸਮਾਜ ਮੋਰਚੇ ਦੇ ਉਮੀਦਵਾਰ ਜਿੱਥੇ ਜਿੱਥੇ ਵੀ ਹੈਗੇ ਨੇ ਉਹਨਾਂ ਨੂੰ ਤਕੜੇ ਹੋ ਕੇ ਵੋਟ ਪਾ ਕੇ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੈਂ ਵੀਰਾਂ ਨੂੰ ਬੇਨਤੀ ਕਰਦਾ, ਸਾਨੂੰ ਪੈਸੇ ਦੀ ਲੋੜ ਨਹੀਂ, ਸਾਨੂੰ ਤੁਹਾਡੀ ਵੋਟ ਔਰ ਸਪੋਰਟ ਦੀ ਲੋੜ ਆ। ਤਕੜੇ ਹੋ ਕੇ ਆਪਣੇ ਵੋਟਰਾਂ ਨੂੰ ਕਹੋ, ਤਕੜੇ ਹੋ ਕੇ ਆਪਣੇ ਸਮਾਜ ਮੋਰਚੇ ਦੇ ਜਿਹੜੇ ਉਮੀਦਵਾਰ ਨੇ ਪੰਜਾਬ ਦੇ ਉਹਨਾਂ ਦੀ ਤਕੜੇ ਹੋ ਕੇ ਸਪੋਰਟ ਕਰੀਏ। ਇਹ ਹਨ ਜਹੇਦਾਰ ਕਸ਼ਮੀਰ ਸਿੰਘ, ਜਿਨ੍ਹਾਂ ਨੇ ਅਪੀਲ ਕੀਤੀ ਹੈ ਕਿਸਾਨ ਵੀਰਾਂ ਨੂੰ, ਖਾਸ ਕਰਕੇ ਕਿਸਾਨ ਔਰ ਮਜ਼ਦੂਰਾਂ ਨੂੰ, ਕਿ ਤੁਹਾਡੇ ਵਾਸਤੇ ਅਸੀਂ ਇੱਥੇ ਖੜ੍ਹੇ ਹਾਂ ਔਰ ਸਾਨੂੰ ਵੋਟਾਂ ਦੇ ਨਾਲ ਨਵਾਜੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹੋਵਾਂਗੇ। ਸਾਡੇ ਨਾਲ ਨੇ ਮਨਦੀਪ ਸਿੰਘ ਜੀ ਸਮਰਾ, ਇਹਨਾਂ ਨਾਲ ਗੱਲਬਾਤ ਕਰਨ ਦਾ ਯਤਨ ਕਰ, ਬੜਾ ਵੱਡਾ ਇਹਨਾਂ ਦਾ ਵੀ ਯੋਗਦਾਨ ਰਿਹਾ ਕਿਸਾਨੀ ਸੰਘਰਸ਼ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ ਵੀਰ ਜੀ? ਓਕੇ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਪਹਿਲਾਂ ਤਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਆ ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਜੋ ਸਾਨੂੰ ਸੰਯੁਕਤ ਮੋਰਚਾ ਜਾਂ ਸਮਾਜ ਮੋਰਚੇ ਨੇ ਸਾਨੂੰ ਹੁਣ ਟਿਕਟ ਦੇ ਦਿੱਤੀ ਆ, ਉਹਦੇ ਉੱਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਮੇਰੇ ਦਾ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਵੱਧ ਚੜ੍ਹ ਕੇ ਯੋਗਦਾਨ ਪਾਓ ਅਤੇ ਵੱਧ ਤੋਂ ਵੱਧ ਜ਼ੋਰ ਲਾਓ ਅਤੇ ਸਾਨੂੰ ਇਸ ਇੱਕ ਵਾਰੀ ਮੌਕਾ ਜ਼ਰੂਰ ਦਿਓ ਜੀ। ਮੰਨ ਲਓ ਤੁਸੀਂ, ਤੁਹਾਨੂੰ MLA ਦੀ ਸੀਟ ਮਿਲ ਜਾਂਦੀ ਹੈ, ਲੋਕ ਵੱਡੀ ਲੀਡ ਨਾਲ ਤੁਹਾਨੂੰ ਜਿਤਾਉਂਦੇ ਨੇ, ਕੀ ਆਸਾਂ ਰੱਖਣ ਤੁਹਾਡੇ ਤੋਂ ਲੋਕ, ਹਲਕੇ ਦੇ ਲੋਕ ਤੁਹਾਡੇ ਤੋਂ ਕੀ ਆਸ ਰੱਖ ਸਕਦੇ ਨੇ? ਦੇਖੋ ਜੀ, ਜਿਹੜਾ ਇਸ ਟਾਈਮ ਕਰਪਸ਼ਨ ਬਹੁਤ ਵੱਧ ਚੁੱਕੀ ਆ, ਜੋ ਕਰਪਸ਼ਨ ਆ ਉਹਦੇ ਨਾਲ ਕਿਸੇ ਦਾ ਕੰਮ ਨਹੀਂ, ਤਾਂ ਸਰਕਾਰੀ ਤਾਂ ਕੰਮ ਕੋਈ ਹੋਰ ਨਹੀਂ ਜਿਹਾ, ਬਹੁਤ ਮਾੜੀ ਹਾਲਤ ਆ ਸਾਡੀ ਇਸ ਟਾਈਮ ਦੇ ਵਿੱਚ। ਇਹਦੇ 'ਤੇ ਵੀ ਨੱਥ ਪਾਈ ਜਾਊਗੀ, ਨਸ਼ਿਆਂ ਦਾ ਵੀ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਾ ਆ,
हद तो वध जाने कि नशा वध चुका है साडे पंजाब दे विच, इहनू भी नत्थ पाई जाऊगी। बाकी विकास का भी बहुत माड़ा हाल आ, ये विकास के उत्ते भी पहल के आधार से एजुकेशन से मैडिकल से पहल के आधार से अं काम करांगे। बहुत वधिया सन मनजीत सिंह समरा, ये कैंडिडेट ने इतों के इन्हों टिकट मिली हुई है किसान जथेबंदियों वालों, बहुत ही वधिया नौजवान ने और संघर्ष के जूझे ने ये संघर्ष के, और मैं कह सकता कि अपने धरती दे नाल जुड़े हुए ने, जमीन दे नाल जुड़े हुए ने, इन्हां नूं पता है कि साडे पिंडां विच लोकां नूं की जरूरतां ने, किहड़ियां किहड़ियां जरूरतां ने, इन्हां किसानां नूं पता है जिहड़े रात नूं दिल्ली दिने चंडीगढ़ ते जिहड़े रहिंदे वड्डे वड्डे होटलां दे विच ने, उह तुहाडियां मुश्किलां नूं की समझ सकदे ने। किसान ही मुश्किलों नूं, किसान दीआं मुश्किलों नूं किसान ही समझ सकदा। तुसीं देख रहे हो दीप दमन टीवी चैनल, वध तों वध चैनल नूं सबसक्राइब लाइक शेयर जरूर कर दिया करो। तुहाडा अपना चैनल है, किसानां दा चैनल है, मजदूरां दा चैनल है, जिहड़ियां कुचलियां होईयां आवाज़ां ने उहनूं तुहाडे तक पहुँचाउण वास्ते असीं वचनबद्ध हां। वध तों वध शेयर जरूर कर दिया करो। वाहिगुरू जी का खालसा, वाहिगुरू जी की फतेह।